ये भाई साहब रिक्शा से बह के गया वहाँ पे, रिक्शा इसके साथ है। ये देखिए वो स्पीड में गया पानी के साथ। ਸੀਗਾ ਟਾਈਮ ਲੋਕ ਤਾਨੇ ਸੀਗੇ ਕੱਸਦੇ ਮਿਡਲ ਕਲਾਸ ਬੰਦਾ ਮੈਨੂੰ ਸੀਗੇ ਦੱਸਦੇ ਪੈਸੇ ਨਾਲ ਜੱਜ ਕਰਦੇ ਸੀਗੇ ਔਕਾਤਾਂ ਨੂੰ ਸ਼ੱਕ ਨੂੰ ਨਹੀਂ ਸੋਣਾ ਬਾਈ ਆਖ ਕੇ ਸੀ ਹੱਸਦੇ ਮੈਂ ਕਿਹਾ ਬਾਈ ਉਹ ਤੂੰ ਕਿ ਮਾਰੇ ਕੀ ਪੈਂਦੀਆਂ ਕਰਦਾ ਜੋ ਗੱਲਾਂ ਇਹ ਸਦਾ ਨਹੀਂ ਉਹ ਰਹਿੰਦੀਆਂ ਜੁੱਤ ਚਾਹੀਦੀ ਜੰਗ ਜ਼ਿੰਦਗੀ ਦੀ ਜਿੱਤਣੇ ਨੂੰ ਪੱਲਿਆ ਮਕਾਮ ਇੱਥੇ ਸ਼ਕਲਾਂ ਨਹੀਂ ਲੈਂਦੀਆਂ ਉਹੀ ਹੋਈ ਗੱਲ ਰੀਤ ਦੁਨੀਆ ਦੀ ਚੇਂਜ ਹੋਈ ਪੱਲੇ ਸੀ ਸਾਈਕਲ ਤੇ ਸਾਈਕਲ ਤੋਂ ਰੇਂਜ ਹੋਈ ਮਾਰਦੀ ਗੱਲਾਂ ਸਾਲੀ ਦੁਨੀਆ ਤਾਂ ਵੇਲੀ ਐ ਹੁਣ ਦੇਖ ਜੀਟੀ ਰੋਡ